ਤੁਹਾਨੂੰ ਕਰਾਂਗੇ ਸੁਚੇਤ ਹਰ ਇੱਕ ਜੁਰਮ ਤੋਂ ਉੱਠੇਗਾ ਪਰਦਾ ਤੇ ਨਿਕਲੇਗਾ ਸੱਚ ਅੱਜ ਗੱਲ ਕਰਾਂਗੇ ਤਰਨ ਤਾਰਨ ਦੇ ਪਿੰਡ ਫਿੱਖੀ ਵਿੰਡ ਦੀ ਜਿੱਥੇ ਇੱਕ ਰੈਸਟੋਰੈਂਟ ਦੀ ਬਿਲਡਿੰਗ ਉਸਾਰੀ ਜਾ ਰਹੀ ਹੈ ਔਰ ਉੱਥੇ 12 ਲੱਖ ਰੁਪਏ ਦੀ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਤੁਹਾਨੂੰ ਦੱਸ ਦਈਏ ਕਿ ਰੈਸਟੋਰੈਂਟ ਦੇ ਮਾਲਕ ਗਗਨ ਦਾ ਕਹਿਣਾ ਹੈ कि वह एक 5 मंजिला बिल्डिंग बना रहे ने और बिल्डिंग बनाने वास्ते बहुत ही महंगा समान उत्थे लिया के रख्या होया सी लेकिन चोरा वालों 12 लाख रुपए की चोरी उत्थे की गई। गगन का कहना है कि उन्हां वालों पुलिस थाने विच रिपोर्ट लिखाई गई सी अते पुलिस वालों 2 कबाड़ियां नू गिरफ्तार किया गया सी। दस्या जा रहा है कि उन्हां वालों ही ਉਹ ਸਾਰਾ ਚੋਰੀ ਦਾ ਸਮਾਨ ਖਰੀਦਿਆ ਗਿਆ ਸੀ ਔਰ ਉਧਰ ਗਗਨ ਦਾ ਕਹਿਣਾ ਹੈ ਕਿ ਸਿਆਸੀ ਦਬਾਅ ਦੇ ਕਾਰਨ ਇਹਨਾਂ ਦੋਨੇ ਕਬਾੜੀਆਂ ਨੂੰ ਪੁਲਿਸ ਨੇ ਛੱਡ ਦਿੱਤਾ ਹੈ। ਹੁਣ ਗਗਨ ਨੇ ਪੁਲਿਸ ਪ੍ਰਸ਼ਾਸਨ ਤੋਂ ਗੁਹਾਰ ਲਾਈ ਹੈ ਕਿ ਜਲਦ ਤੋਂ ਜਲਦ ਪੁਲਿਸ ਚੋਰਾਂ ਦੀ ਭਾਲ ਕਰਕੇ ਉਹਨਾਂ ਦਾ ਪੂਰੇ ਦਾ ਪੂਰਾ ਨੁਕਸਾਨ ਜੋ ਹੋਇਆ ਹੈ ਉਹਦੀ ਭਰਪਾਈ ਕਰਵਾਵੇ। ਦੇਖਦੇ ਹਾਂ ਇਹ ਖਾਸ ਖਬਰ। ਗਗਨ ਸ਼ਰਮਾ और ਭਿੱਖੀ ਵਿੰਡ VPO ਭਿੱਖੀ ਵਿੰਡ ਡਿਸਟ੍ਰਿਕਟ ਤਰਨ ਤਾਰਨ ਇਹ ਕਿਹੜੀ ਬਿਲਡਿੰਗ ਤੁਸੀਂ ਉਸਾਰ ਰਹੇ ਕੀ ਬਾਰੇ ਭਾਜੀ? ਇਹ ਮਹਾਰਾਜਾ ਰੈਸਟੋਰੈਂਟ ਹੁੰਦਾ ਸੀਗਾ ਸਾਡਾ ਤੇ ਜਿਹਨੂੰ ਅਸੀਂ ਦੁਬਾਰਾ ਤੋਂ ਤਿਆਰ ਕਰ ਰਹੇ ਸੀ ਸਾਰੀ ਬਿਲਡਿੰਗ ਨੂੰ ਤੇ ਇਹ ਅਸੀਂ ਬਿਲਡਿੰਗ ਦੇ ਵਿੱਚ ਜਿੱਦਾਂ ਰੋਜ਼ ਆਉਂਦਾ ਸੀਗਾ ਲੜਕਾ ਤੇ ਉਹਨੇ ਆਣ ਕੇ ਤੇ ਪੌੜੀ ਰੱਖਣ ਆਇਆ ਸੀ ਉਹਨੇ ਦੱਸਿਆ ਕਿ ਭਾਜੀ ਆ ਬਿਲਡਿੰਗ ਦਾ ਸ਼ਟਰ ਖੁੱਲ੍ਹਾ ਪਿਆ ਵਾ ਤੇ ਜਦੋਂ ਮੈਂ ਆਣ ਕੇ ਦੇਖਿਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਪਿਆ ਸੀਗਾ ਅਤੇ ਜੋ ਵਾਇਰਿੰਗ ਦਾ ਸਮਾਨ ਸੀਗਾ ਉਹ ਵੀ ਲੈ ਗਏ ਨੇ ਔਰ ਜੋ ਬਾਥਰੂਮ ਦੀਆਂ ਟੂਟੀਆਂ ਔਰ ਜੋ ਵੀ ਇਲੈਕਟ੍ਰੋਨਿਕ ਸਮਾਨ ਪਿਆ ਸੀਗਾ ਉਹ ਸਾਰਾ ਹੀ ਲੈ ਗਏ ਨੇ। ਅਤੇ ਕੋਈ ਸੀਲਿੰਗ ਵਗੈਰਾ ਵੀ ਤੋੜੀ ਉਹਨਾਂ ਨੇ? ਭਾਅ ਜੀ ਬਹੁਤ ਨੁਕਸਾਨ ਕੀਤਾ, ਤੁਸੀਂ ਮੇਰੀ ਬੈਕ ਸਾਈਡ ਵੀ ਵੇਖ ਸਕਦੇ ਹੋ, ਉੱਪਰ ਵੀ ਵੇਖ ਸਕਦੇ ਹੋ, ਜਿਹੜੀ ਸਾਈਡ ਤੋਂ ਤਾਰ ਲੰਘਦੀ ਸੀ ਉੱਥੋਂ ਹੀ ਇਹ ਤੋੜਦੇ ਹੀ ਗਏ ਆ। ਸੀਲਿੰਗ ਵੀ ਸਾਰੀ ਤੋੜ ਗਏ ਆ ਅਤੇ ਉਲਟਾ ਵਾਸ਼ਰੂਮ ਵੀ ਸਾਰੇ ਤੋੜ ਕੇ ਗਏ ਆ ਜਿੱਥੇ ਟੂਟੀਆਂ ਲੱਗੀਆਂ ਸੀ। ਕਿੰਨਾ ਕੁ ਨੁਕਸਾਨ ਤੁਸੀਂ ਮੰਨਦੇ ਜੀ? ਨੁਕਸਾਨ ਭਾਅ ਜੀ 10 ਤੋਂ 12 ਲੱਖ ਰੁਪਈਆ ਨੁਕਸਾਨ ਤਾਂ ਦੇਖ ਹੀ ਰਿਹਾ ਹੈ ਕਿ ਮੋਟਾ ਮੋਟਾ ਜੇ ਹਿਸਾਬ ਦੱਸਾਂ ਤਾਂ ਇੰਨਾ ਨੁਕਸਾਨ ਤਾਂ ਹੋਇਆ ਪਿਆ। ਅਤੇ ਕੋਈ ਸ਼ਿਕਾਇਤ ਪੁਲਿਸ ਨੂੰ ਕੀਤੀ? ਸ਼ਿਕਾਇਤ ਕੀਤੀ ਸੀ ਭਾਅ ਜੀ ਪਰ ਪੈਰਵਾਈ ਕੋਈ ਨਹੀਂ ਹੋ ਰਹੀ ਅਤੇ ਉਹ ਬੰਦਿਆਂ ਦਾ ਵੀ ਪਤਾ ਲੱਗ ਗਿਆ ਸੀਗਾ ਅਤੇ ਇੱਕ ਨੂੰ ਤਾਂ ਉਹਦੇ ਵਿੱਚੋਂ ਮੈਂ ਪੁੱਛਿਆ ਵੀ ਸੀ ਕਿ ਬਈ ਇਸ ਕੰਮ ਤੇਰਾ ਕੀਤਾ ਵਾ ਮੈਨੂੰ ਪਤਾ ਲੱਗਾ ਵਾ ਅਤੇ ਉਹ ਅਗਲੇ ਦਿਨ ਹੀ ਉਹ ਮੁੰਡਾ ਭੱਜ ਗਿਆ ਸੀਗਾ, ਰਾਜਸਥਾਨ ਨੂੰ ਜਾ ਚੁੱਕਿਆ ਉਹ ਅਤੇ ਜਿਹੜੇ ਉਹਦੇ ਕਈ ਸਾਥੀ ਆ ਉਹਨਾਂ ਦਾ ਵੀ ਪਤਾ ਲੱਗਾ ਅਤੇ ਪਰ ਪੁਲਿਸ ਦੀ ਕੋਈ ਪੈਰਵਾਈ ਨਹੀਂ ਹੋ ਰਹੀ। ਕੋਈ ਪਤਾ ਲੱਗਾ ਸਮਾਨ ਕਿੱਥੇ ਵੇਚਿਆ ਉਹਨਾਂ ਨੇ ਜਾਂ ਕੁਛ? ਭਾਅ ਜੀ ਰਾਜੂ ਕਬਾੜੀਆ ਹੈ ਬਲੇਅਰ ਰੋਡ 'ਤੇ ਅਤੇ ਉਹਨੂੰ ਦੱਸਣ ਦੇ ਸੀ ਕਿ ਸਮਾਨ ਵੇਚਿਆ ਵਾ, ਇੱਕ ਰਾਜੂ ਕਬਾੜੀਆ ਹੈ ਔਰ ਇੱਕ ਵਿੱਕੀ ਕਬਾੜੀਆ, ਇਹ ਦੋ ਜਾਣਿਆਂ ਨੂੰ ਤਾਂਬਾ ਅਤੇ ਟੂਟੀਆਂ ਉਹਨਾਂ ਨੇ ਇਹਨਾਂ ਨੂੰ ਵੇਚਿਆ। ਇਸ ਬਾਰੇ ਤੁਸੀਂ ਪੁਲਿਸ ਨੂੰ ਦੱਸਿਆ ਵਾ? ਦੱਸਿਆ ਹੋਇਆ ਭਾਅ ਜੀ। ਪੁਲਿਸ ਨੇ ਕੀ ਕੀਤਾ? ਕੋਈ ਪੈਰਵਾਈ ਨਹੀਂ ਕੀਤੀ। ਹੋਰ ਵੀ ਚੋਰੀ ਹੋਈ ਹੈ ਭਿੱਖੀ ਪਿੰਡ ਵਿੱਚ? ਹਾਂਜੀ ਭਾਅ ਜੀ, ਆਹ ਥੋੜ੍ਹੇ ਦਿਨ ਪਹਿਲਾਂ ਹੀ ਪਹੂ ਵਿੰਡ ਰੋਡ 'ਤੇ ਚੋਰੀ ਹੋਈ ਆ ਅਤੇ ਉਹਦੇ ਵਿੱਚ ਤਾਂ ਗੋਲਡ ਤਾਂ ਲੈ ਕੇ ਗਏ ਉਸ ਘਰ ਦਾ ਔਰ ਰਿਵਾਲਵਰ ਵੀ ਲੈ ਗਏ ਆ ਅਤੇ ਇਸ ਕਰਕੇ ਹੁਣ ਤਾਂ ਡਰ ਹੀ ਲੱਗਦਾ ਹੈ ਕਿ ਇਹਨਾਂ ਦਾ ਕੀ ਹੁਣ ਨਾਮ ਲੈਣਾ ਕੀ ਨਹੀਂ, ਕਿਉਂਕਿ ਵੈਪਨ ਉਹਨਾਂ ਤੋਂ ਆ ਚੁੱਕੇ ਆ ਅਤੇ ਇੱਥੇ ਕੁਛ ਵੀ ਹੋ ਸਕਦਾ ਕਿਉਂ ਚੋਰ ਦੇ ਤਾਂ ਪੈਰ ਨਹੀਂ ਹੁੰਦੇ ਅਤੇ ਐਵੇਂ ਆਪਣਾ ਨੁਕਸਾਨ ਕਰਾ ਪਈਏ ਅਤੇ ਕੀ ਕਹਿ ਸਕਦੇ ਹਾਂ? ਫਿਰ ਕੀ ਕਹਿਣਾ ਚਾਹੁੰਦੇ ਤੁਸੀਂ ਮਸਲੇ? ਭਾਅ ਜੀ ਮੈਂ ਇਹ ਕਹਿਣਾ ਚਾਹੁੰਦਾ ਹੈ ਕਿ ਭਿੱਖੀ ਵਿੰਡ SHO ਬਲਵਿੰਦਰ ਸਿੰਘ ਜੀ ਨੂੰ ਮੈਂ ਉਹਨਾਂ ਦੇ ਨਾਮ ਦਿੱਤੇ ਸੀਗੇ, ਰਾਜੂ ਕਬਾੜੀਆ ਔਰ ਵਿੱਕੀ ਕਬਾੜੀਆ ਔਰ ਬਿੰਦ ਰੱਖਿਆ ਮੁੰਡਾ ਵਾ, ਅਤੇ ਇਹਨਾਂ ਦੇ ਨਾਮ ਦਿੱਤੇ ਸੀਗੇ, ਇਹਨਾਂ ਨੂੰ ਉਹ ਫੜ ਕੇ ਲੈ ਕੇ ਆਏ ਸੀਗੇ, ਠੀਕ ਹੈ ਜੀ, ਅਤੇ ਇਹਨਾਂ ਨੂੰ ਉਹ ਅਗਲੇ ਹੀ ਦਿਨ ਭਿੱਖੀ ਵਿੰਡ ਦੇ ਕਾਂਗਰਸੀ 2 ਆਗੂ ਉਹਨਾਂ ਨੂੰ ਛਡਵਾ ਕੇ ਲੈ ਗਏ ਨੇ, ਠੀਕ ਹੈ ਜੀ, ਅਤੇ SHO ਸਾਹਿਬ ਨਾਲ ਮੈਂ ਗੱਲ ਕੀਤੀ ਆ ਫੋਨ ਦੇ ਉੱਤੇ ਅਤੇ ਉਹਨਾਂ ਨੇ ਸਿਆਸੀ ਦਬਾਅ ਹੋਣ ਦੇ ਕਰਕੇ ਅਤੇ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਦੇ ਉੱਤੇ, ਅਤੇ ਉਹ ਅਗਲੇ ਦਿਨ ਹੀ ਛੁੱਟਦੇ ਮੇਰੇ ਕੋਲ ਆਏ ਸੀਗੇ ਉਹ ਦੋਵੇਂ ਕਬਾੜੀਏ ਔਰ ਮੈਨੂੰ ਕਹਿੰਦੇ ਸੀਗੇ ਕਿ ਜੋ ਤੁਹਾਡਾ ਨੁਕਸਾਨ ਹੋਇਆ ਵਾ ਉਹਦਾ ਭਰਪਾਈ ਅੱਧੀ ਕਰ ਦਿੰਦੇ ਹਾਂ, ਪਰ ਅੱਧੀ ਦਾ ਕੋਈ ਮਤਲਬ ਨਹੀਂ ਪਾਉਂਦਾ, ਮੇਰੀ ਸੀਲਿੰਗ ਵੀ ਟੁੱਟੀ ਆ ਉੱਥੇ ਔਰ ਉਹ 12 ਲੱਖ ਰੁਪਏ ਦਾ ਨੁਕਸਾਨ ਆ, ਮੇਰੀ ਵੀ ਭਰਪਾਈ ਕੀਤੀ ਜਾਵੇ 12 ਲੱਖ ਦੀ। ਕਾਂਗਰਸੀ ਆਗੂਆਂ ਦੀ ਸ਼ੈਅ ਉਹਨਾਂ ਨੂੰ ਪੂਰੀ ਤਰ੍ਹਾਂ ਮਿਲਣ ਦੀ ਆ ਔਰ ਪੁਲਿਸ ਦੀ ਵੀ ਸ਼ੈਅ ਹੁਣ ਮਿਲ ਚੁੱਕੀ ਉਹਨਾਂ ਨੂੰ ਅਤੇ ਉਹ ਇਹੋ ਜਿਹੀਆਂ ਵਾਰਦਾਤਾਂ ਭਿੱਖੀ ਵਿੰਡ ਦੇ ਵਿੱਚ ਹੁਣ ਰੋਜ਼ ਹੀ ਕਰਾਉਂਦੇ ਨੇ ਅਤੇ ਔਰ ਮੈਂ ਨਿਆਂ ਚਾਹੁੰਦਾ ਮੈਂ SSP ਸਾਹਿਬ ਨੂੰ ਸਪੈਸ਼ਲੀ ਕਹਿੰਦਾ ਵਾਂ ਕਿ ਸਰ ਇਹ ਸਪੈਸ਼ਲ ਟੀਮ ਲਾਈ ਜਾਵੇ ਕਿ ਜਿਹੜਾ ਇਸ ਚੀਜ਼ ਦੇ ਉੱਤੇ ਜਿਹੜੀ ਆ ਇਨਕੁਆਇਰੀ ਰੱਖੀ ਜਾਵੇ ਔਰ ਸਾਨੂੰ ਨਿਆਂ ਦਿੱਤਾ ਜਾਵੇ। ਔਰ ਕਾਂਗਰਸੀ ਆਗੂ ਹਰ ਟਾਈਮ ਹੀ ਜਦੋਂ ਉਹ ਫੜੇ ਜਾਂਦੇ ਉਦੋਂ ਹੀ ਛੜਵਾ ਕੇ ਲੈ ਕੇ ਜਾਂਦੇ ਆ ਉਹਨਾਂ ਨੂੰ। ਮੈਂ ਅਮਰਜੀਤ ਸਿੰਘ, ਸਾਬਕਾ ਪ੍ਰਧਾਨ ਨਗਰ ਪੰਚਾਇਤ ਭਿੱਖੀ ਵਿੰਡ। ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ ਜਿਹਨਾਂ ਵਾ ਜਿਹੜੇ ਮਤਲਬ ਕਿ ਸੁੱਤੀ ਸਰਕਾਰ ਅਤੇ ਪੁਲਿਸ ਨੂੰ ਜਗਾਉਣ ਵਾਸਤੇ ਦਿਨ ਰਾਤ ਲੱਗੇ ਰਹਿੰਦੇ ਆ। ਜਿੱਥੋਂ ਤੱਕ
चोरियों का सवाल आ चोरियों का चोर जोड़े आ भिखीविंड बेखौफ भिखीविंड की पूरे इलाके बेखौफ घूम रहे हैं दिन तो दिन चोरिया हो जा रही एक रात में पाँच चोरिया होनी पुलिस प्रशासन बिल्कुल सुता पाया वा उन्होंने कोई गल नहीं यह भी जेडे जाके चोरों को कवर कर सकी है। पिछले दिन ही साढ़े भिखीविंड जिहड़ियां वा एक घर के चोरी की उन्होंने उन्होंने पिस्टल तक नकदी गहने लै गए आ एक इधर साड़ी वार्ड के जोड़ा घर से उन्होंने घरों 3 लाख रुपया नकद तो घर के भांडिया तक लै गया अजे तक मतलब कि उन्होंने कोई सुराग नहीं लगा उसने कोई कार्रवाई नहीं की। उस अलावा साढ़े इधर है वा पैलस भांडिया वो लै गए वो भी मतलब कि उन्होंने जाके चोरों जोड़ा कुआड़िया को बेचा समान से उतों फड़ लिया पर पुलिस ने कुआड़िया फड़े आ उस वेले छड़ते उन्होंने ये नहीं किया कितों क्योंकि साढ़े इतों जोड़े है कांग्रसी मोहतबार आगू आ वो जाके उन्होंने छड़ा लिया है उन्होंने चोरों कोई वास्ता नहीं है पुलिस प्रशासन कोई वास्ता नहीं है। अभी पुलिस प्रशासन SSP साहब तो मांग करते हैं SP साहब DSP साहब उठो आपकी कुर्सी तो उठो उठ के वेखो थले जनता का की हाल हो रहा आपके जो SHO आ जोड़े है थाणिया वाले आना जाके कोई कार्रवाई वास्ते कहो कि जरा पुलिस जो चोर आ दिनों दिन इन्हों के हौसले बदन डे क्योंकि पुलिस तो लगी आपके आकों को खुश करने के भी MLA खुश रहे बाकी थले जनता भावें सारी मर जाए सारा लोग लुटे जा किसी की कोई परवाह नहीं हैगी। सो इन्हों गड़ी हाथ जोड़ के बेनती आ जाके जोड़ा वा इन्होंने चोरों जोड़े आ इन्होंने नकेल पाई जाए तो पुलिस प्रशासन आपकी कुंभ करने जो नींद सुता वा उतो जाके मेरा नाम बिला चोपड़ा जी कांग्रेस पार्टी के शहरी प्रधान है भिखी विंड प्रशासन थोड़ा चुकड़िया ग्रह की लड़ है पर जो चोरिया हो रही ओरी हनखेरी करते हैं कुछ शरारती अंसर भी इदा दे प्रशासन साढ़ा तो वैसे बहुत वाइया अगर साथ दिता कोरोना सरदार बलविंदर सिंह ने अगे भी बड़ी की पैरा DSP साहब ने वधिया किया कारोबार से मतलब नशे वाले चोरों पूरी ठल पाई आ जिदा साढ़े थे गैंगस्टार से रोज झगड़े लड़ाई झगड़े होंगे सके वो इन्होंने पूरी ठल पाई आ कोई गल नहीं प्रशासन अगो अं फिर मंग करते कि थोड़ा जहा चोरों का भी ध्यान देन गगन है जी वासी भिखीविंड महाराजा रेस्टोरेंट बनाउन डिया जी 4-5 मंजिला बनाया इन्हें पिछों की कोई टप के चोर इन्हां दी टूटियां वगैरह तोड़ के लै गया कोई तंब की तार कढ के जी वायरिंग हुई होंगी है तो वो जी उस संबंध तफ्तीश की जा रही है जी चोर जिहड़ा एक दा नाम उन्हें दस्सिया जी राउंड अप किया गल क्लीयर नहीं होनी तफ्तीश चल रही बिल्कुल कोई गल नहीं जी वेरीफाई किए ने कुआड़िए जोड़े ने जिन्हें चर कोई ठोस सबूत नहीं मिलता उन्होंने टेस्ट किए जा सकते जो कोई चोर मिल गया जो समान फिर उन्होंने रिकवर किया जाएगा वो ये गल कहते हैं भी जे कल चोर को फड़ा जाए तो साढ़े को भावें डबल हरजाना दे लो अं देवे सौ खाने गल तरन तारण तो अमर गौर सिंह की यह खबर। फ्री लीफ आयुर्वैदिक ऑयल 125 बीमारियों का संपूर्ण इलाज जिमें गठिया सरवाइकल माइग्रेन और शरीर में किसी भी किस्म की दर्द क्यों ना होंदी होवे इतों तक कि ब्लॉकेज के नाल बनिया कई बीमारियों का इको एक इलाज है फ्री रिलीफ आयुर्वैदिक ऑयल यानी कि 125 बीमारियों का संपूर्ण इलाज। फ्री रिलीफ विजिलैक्स वेट लूज मोटापे तो परेशान होने की जरूरत नहीं वजन घटाओ ते खुश हो जाओ। फ्री रिलीफ पावर मर्दाना कमजोरी नू खत्म करता है ते नरक भरी जिंदगी विच लियाउंदा है रौनक। फ्री रिलीफ पावर कब्ज़ तो परेशान होने की हुण जरूरत नहीं है
कब्ज़ तो छुटकारा पाने लई आ गया कब्ज़ हर चूरन। कब्ज़ हर चूरन नू अपनाओ ते कब्ज़ तो छुटकारा पाओ। हुण तक लखां मरीज लै चुके ने फायदा। वधेरे जानकारी लई तुसी संपर्क कर सकते हो 9478484087। नंबर एक बार फिर तुसी नोट कर सकते हो 9478484087।